शाइन डेंटल एंड मेडिकल केयर ए मल्टी स्पेशलिटी क्लिनिक जो कि सनी इनक्लेव खरड़ जिला मोहाली विखे स्थित है। डॉक्टर दिनेश जोशी और डॉक्टर मीना जोशी जी बहुत ही वधिया तरीके अपनी सहूलत दे रहे हैं और हमेशा ही मरीजों की देखभाल लिए तैयार रहते हैं। कोरोना की महामारी के दौरान भी क्लिनिक विखे बहुत ही वधिया तरीके मरीजों का इलाज किया जाता है। साड़ी पंजाब प्लस टीम ने शाइन डेंटल एंड मेडिकल केयर का विशेष दौरा किया। आओ नज़र मारते हैं इस दिया झलकियां। अज असी तुम मिलान जा रहे हैं एक ऐसे डॉक्टर जो पिछले लंबे समय तो सेवा कर रहे हैं मोहाली विखे डॉक्टर मीना जोशी के डसो तुहाडा स्वागत है साडे स्पैशल शो च। थैंक यू। डसो डेंटल की प्रॉब्लम जी कि किसी जमाने के आप लोगों के जो दंद टुटते हिसाब न उम्र लगाते होंगे सके कि हम दंद टुट गए हम बोलते भी डैथ के जिम्मे नेड़े जो बंदा आता बुढ़ापे के उदो आप समझते सारे दंद टुट गए थे तो बंदा गया। अच्छ असं देख रहे हैं कि ये चीज़ में तुम बिल्कुल ही रिवर्स करता और अज लोगों के जिन्होंने 92 साल की 90 साल की उम्र कुछ लोग हजे भी एहजे ने जिहड़े 20-20 साल दंद कढ़वा के बैठे हुए ने कुछ लोग एहजे ने जिहड़े 80-90 साल की उम्र के बहुत सोहने दंदा नाल जी रहे ने है ना। यह तुहाडे इस चीज़ पर डिपेंड करता है कि तुसीं केयर कितना कर रहे हो दंदा की तुसी मेंटेनेंस लई अगर तुहानू छोटी प्रॉब्लम है थोड़ी जी फिलिंग करके ठीक हो जाना कितने कितने तुसी वो कढ़वाउण लई ही डॉक्टर कोल आउंदे हो डिपेंड करदा है कि तुसी अवेयर किन्ने हो उस चीज़ नूं लैके। डॉक्टर जिद्दां तुसी कहा कि भरवा के थोड़ा जिहा जिद्दां कोई जमाना सीगा जदों असीं लोक कच्चियां जड़ां भरवाउणियां पक्कियां जड़ां भरवाउणियां ते बड़े लंबे प्रोसीजर करदे हुंदे सीगे और डॉक्टर्स कोल सानूं महीने दे विच 5-5 गेड़े लगाने पैंदे हुंदे सीगे उह टैक्निक्स जिहड़ी अजकल तुसी अपनी मशीनरी दे नाल अपनी टैक्निक दे नाल ऐसा कर लिया भी अच्छा टाइम की शॉर्टेज कारण बिल्कुल ही चीज़ा जीडिया ईजी हो जाती है बारे की कहना चाहूँ। बिल्कुल अच्छा अगर बंदा थोड़ा जा भी अवेयर है तो स्पेंड कर सकता है यह जो टैक्निक्स ने कि दंद को पूरी तरह नवे सिरे तो बिल्डअप किया जाता है जिदे ना पेशेंट को लंबे चौड़े जिम्मे अचक हर बंद का बिजी शड्यूल है तो ना ही तो लंबे टाइम प्रोसीजर टाइमिंग चाहिए ने डेंटल चेयर से ना ही थोड़े लंबे लंबे चक्कर लगते हैं बस डिपेंड करता है कि तुम हाँ जो तो किया जाता है वह तुम कि ज़्यादा कॉन्शियस हो गए उस चीज़ में इंप्लीमेंट करते हो। दस आप अगर अपने इस हॉस्पिटल की गल कर लीए जिद सब तो पहला तो COVID-19 का जोड़ा है हम एपीडेमिक्स है तो वह सफाई की गल करिए पिछले 12 साल तो जो तो डेंटल की प्रैक्टिस शुरू की सफाई में बड़ी तरजीह दी है बहुत ज़्यादा स्टरलाइजेशन बड़ा ध्यान देंगे वो बारे की कहना चाहूँगा। बिल्कुल हूँ तो यह तो पहला तो ही डेंटल हाउस के जरूरी से बिकॉज सारिया इनफेक्शन जो मूँह के रस्ते ही जाए ने असी लोग तो पहला ही शुरू तो ही इस चीज़ को लेकर अवेयर से पर हूँ तो बहुत ही जरूरी हो गया हर पेशेंट ये पूछता है बिकॉज बीइंग ए मदर मैं खुद भी इस चीज़ को लैके कि मैं अगर अपने कोई इनफेक्शन ना लेके जावा किसी तरह की असी जिन्हें भी पेशेंट एंटर करता है टैंपरेचर चेक तो लैके सारी स्टरलाइजेशन आफ्टर दैट डेंटल चेयर की मैं खुद देख रही हूँ स्टरलाइजेशन का तो पूरी जी शीट है पेशेंट के उठन तो इतने बैठन तो लैके हर चीज़ की स्टरलाइजेशन का मैं खुद ध्यान रख रही हूँ। सब की फैसिलिटीज़ तुम इस हॉस्पिटल दे रहे हो तो बहुत लंबा एक्सपीरियंस है 10 साल तो बाद जो एक दशक जो गुजर चुका और तुम वो चीज़ा जाल मशीनरी नहीं आ गई जो तुम स्टार्ट किया उस टाइम के नालों सारिया चीज़ें ही चेंज हो चुकिया ने एक तो वो चीज़ों की नहीं क्योंकि तुम अपने आप में अपडेट रखते हो हमेशा सैमीनार अटेंड करते हो और डेंटल के जुड़ी कोई भी चीज़ है जी अपने आप तक पाते नहीं अटैच होंगे हो और वो नाल एक लंबा एक्सपीरियंस क्योंकि जो जो पेशेंट आते हो बारे की गल करो। ओबियसली पहला जब शुरू किया उदो हों हर चीज़ मैनुअली मैक्सीमम चीज़ा मैनुअली होंदिया सी तो बट हूँ यह है कि एक्सरे तो लैके एक्सरे तो RBG आ गए ठीक है एयर रोटर एडवांस हो रहा हैंडपीस एडवांस हो रहे हैं टेक्नोलॉजी छोटी चीज़ तक फिलिंग तो लैके हर प्रोसीजर के हर चीज़ के जिम्मे अपना रूट कैनाल करनी है तो वो भी वे डिफरेंट हो गए हैं मतलब टेक्नोलॉजी हावी हो रही है साडे डेंटल हाउस दे विच और असीं भी उन्हें कोशिश कर रहे हैं जिन्ना बैटर अडैप्ट कर पाइए। दसो तुसीं यंग बच्चों के लिए मुंडे कुड़ियों के लिए तो एक वरदान हो जिस तरीके नाल तुसीं समाइल डिजाइनिंग और वो बच्चे जिन्हों का पता नहीं लगता भी है उही जिन्हों के मूँह भद्दे लगते थे तो बड़े स्मार्ट स्मार्ट बना के लड़के लड़के नूं तो रहे हो मैरिज दे एज दे तो बारे की कहना चाहूँ। ओबियसली कदें कदें तो खुद को भी खुशी होंगी उस चीज़ के जब पेशेंट थोड़े को मेरे को 3-4 बच्चे इदा के जेडे आए देवर के मैं कदम समाइल ही नहीं करके देखा है ना वो मूँह ही नहीं खोलते गल कर भी मूँह नहीं खोलते
ਤਾਂ ਉਹਨਾਂ ਦੀ ਪ੍ਰੋਪਰ ਅਸੀਂ ਬਿਲਡ ਕੀਤੀ ਹੈ ਸਮਾਈਲ। ਹੁਣ ਉਹ ਮੈਨੂੰ ਮਿਲਦੀ ਹੈ, ਮੈਂ ਦੇਖਦੀ ਹਾਂ ਉਹਨੂੰ ਫੇਸਬੁੱਕ 'ਤੇ ਵੀ, ਮਤਲਬ ਦੇਖਦੀ ਹਾਂ ਤਾਂ ਸ਼ੀ ਇਜ਼ ਸਮਾਈਲਿੰਗ ਲਾਈਕ, ਮਤਲਬ ਪੂਰਾ ਮੂੰਹ ਖੋਲ੍ਹ ਕੇ ਹੱਸਦੇ ਦੇਖਦੇ ਹਾਂ ਜਦ ਉਸ ਪੇਸ਼ੈਂਟ ਨੂੰ, ਤਾਂ ਖੁਦ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਹਾਂ ਮੇਰਾ ਕੰਟਰੀਬਿਊਸ਼ਨ ਹੈ ਇਸ ਚੀਜ਼ ਦੇ ਵਿੱਚ ਨਾ। ਤਾਂ ਇਹੀ ਹੈ ਕਿ ਜਿਹਨਾਂ ਨੂੰ ਜ਼ਰੂਰਤ ਹੈ ਜਿਸ ਚੀਜ਼ ਦੀ, ਸਭ ਪਹਿਲਾਂ ਤਾਂ ਇਹ ਹੈ ਕਿ ਪੇਸ਼ੈਂਟ ਖੁਦ ਸਮਝਦਾ ਕਿ ਨਹੀਂ ਸਮਝਦਾ ਉਸ ਚੀਜ਼ ਨੂੰ, ਕਿ ਮੈਨੂੰ ਲੋੜ ਹੈ ਕਿ ਨਹੀਂ। ਪ੍ਰੋਬਲਮ ਉੱਥੇ ਹੈ ਜਿੱਥੇ ਪੇਸ਼ੈਂਟ ਖੁਦ ਫੀਲ ਕਰ ਲੈਂਦਾ ਹੈ, ਬਿਕੋਜ਼ ਬਹੁਤ ਲੋਕ ਇੱਦਾਂ ਦੇ ਦੇਖੇ ਨੇ ਜਿਹੜੇ ਵਿੰਗੇ ਟੇਢੇ ਭੱਦੇ ਦੰਦਾਂ ਦੇ ਨਾਲ ਸੈਟਿਸਫਾਈਡ ਨੇ। ਡੈਂਟਲ ਟ੍ਰੀਟਮੈਂਟ ਦੀ ਉੱਥੇ ਲੋੜ ਹੈ ਜਿੱਥੇ ਪੇਸ਼ੈਂਟ ਨੂੰ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਏ। ਠੀਕ ਹੈ, ਥੋੜ੍ਹੇ ਦਿਨ ਪਹਿਲਾਂ ਅਸੀਂ ਪੇਸ਼ੈਂਟ ਦਾ ਕੀਤਾ ਹੈ, ਉਹ ਵੀ ਕੁੜੀ ਆਈ ਥਿੰਕ 21 ਈਅਰਸ ਦੀ ਹੈ, ਸ਼ੀ ਇਜ਼ ਨੋਟ ਲਾਈਕ ਮੈਰਿਜੇਬਲ ਏਜ, ਤਾਂ ਹਜੇ ਨਹੀਂ ਉਹਦੇ ਪੇਰੈਂਟਸ ਪਲਾਨ ਕਰ ਰਹੇ। ਉਹ ਔਰਥੋਂ ਨਹੀਂ ਆਏ ਸੀ ਮੇਰੇ ਕੋਲ, ਬਟ ਉਹ ਔਰਥੋਂ ਦਾ ਕੇਸ ਹੀ ਨਹੀਂ ਸੀ, ਉਹਨਾਂ ਦੀ ਉਹਦੀ ਵੀ ਕੁੜੀ ਦੀ ਸਮਾਈਲ ਡਿਜ਼ਾਈਨ ਕੀਤੀ ਹੈ, ਬਟ ਸ਼ੀ ਇਜ਼ ਹੈਪੀ ਲਾਈਕ ਐਨੀਥਿੰਗ। ਉਹ ਬਹੁਤ ਖੁਸ਼ ਹੈ ਅੱਜ, ਔਰ ਇੱਦਾਂ ਦੀਆਂ ਖੁਸ਼ੀਆਂ ਜਦ ਬੱਚੇ ਲੈ ਕੇ ਜਾਂਦੇ ਆ ਤਾਂ ਸਾਨੂੰ ਵੀ ਇੰਟਰਨਲੀ ਖੁਸ਼ੀ ਮਿਲਦੀ ਹੈ। ਡਾਕਟਰ ਮੀਨਾ ਜੀ, ਕੀ ਕਹਿਣਾ ਚਾਹੋਗੇ ਕਿ ਅੱਜ ਲੋਕਾਂ ਨੂੰ ਆਪਣੇ ਦੰਦਾਂ ਨਾਲ, ਕਿਉਂਕਿ ਆਪਾਂ ਮੂੰਹ ਦਾ ਸਵਾਦ ਹੈ, ਆਪਾਂ ਮੂੰਹ ਦੇ ਨਾਲ ਖਾਣਾ, ਮੂੰਹ ਦੇ ਵਿੱਚ ਸਮਾਈਲਿੰਗ ਦੀ ਜਿੱਦਾਂ ਤੁਸੀਂ ਕਹਿੰਦੇ ਆ ਕਿ ਅੰਡਰ ਪ੍ਰੈਸ਼ਰ ਹੋ ਕੇ ਸਾਰੀ ਜ਼ਿੰਦਗੀ ਕੱਢ ਦਿੰਦੇ ਆ, ਕੀ ਕਹਿਣਾ ਚਾਹੋਗੇ ਕਿ ਅੱਜ ਟੈਕਨੀਕਸ ਹੈਗੀਆਂ, ਅਗਰ ਤੁਸੀਂ ਅਫੋਰਡ ਕਰ ਸਕਦੇ ਆ ਤਾਂ ਜ਼ਰੂਰ ਇਹਨਾਂ ਚੀਜ਼ਾਂ ਨੂੰ ਅਫੋਰਡ ਕਰਨਾ ਚਾਹੀਦਾ, ਔਰ ਵਧੀਆ ਡਾਕਟਰ ਜਿਨ੍ਹਾਂ ਦਾ ਐਕਸਪੀਰੀਅੰਸ ਹੈ, ਜਿਨ੍ਹਾਂ ਨੇ ਵਧੀਆ ਮਾਡਰਨ ਕਾਲਜਾਂ ਦੇ ਵਿੱਚ ਪੜ੍ਹੇ ਨੇ, ਜਿਹਨਾਂ ਕੋਲ ਟੈਕਨੀਕਸ ਬਹੁਤ ਜ਼ਿਆਦਾ ਵਧੀਆ ਸੀਗੀਆਂ, ਕੀ ਕਹਿਣਾ ਚਾਹੋਗੇ? ਦੇਖੋ ਡੈਂਟਲ ਟ੍ਰੀਟਮੈਂਟ ਮੈਂ ਹਮੇਸ਼ਾ ਤੋਂ ਇਹ ਕਿਹਾ ਕਿ ਹਰ ਬੰਦੇ ਲਈ ਹੈ, ਐ ਨਹੀਂ ਕਿ ਜਿਹੜਾ ਬੰਦਾ ਪੇ ਕਰ ਸਕਦਾ, ਬਿਕੋਜ਼ ਸਟਾਰਟਿੰਗ ਤੋਂ ਜਿਹੜੇ ਬੰਦੇ ਲੇਬਰ ਕਲਾਸ ਦੇ ਨੇ ਉਹਦੇ ਤੋਂ ਲੈ ਕੇ ਹਾਈ ਕਲਾਸ ਤੱਕ, ਐਵਰੀ ਵਨ ਕੈਨ ਅਫੋਰਡ। ਉਹ ਇਹ ਹੈ ਕਿ ਹਾਂ ਜਿਹੜੇ ਬਹੁਤ ਜ਼ਿਆਦਾ ਪੂਅਰ ਪੇਸ਼ੈਂਟਸ ਨੇ, ਨੀਡੀ ਨੇ, ਅਸੀਂ ਉਹਨਾਂ ਨੂੰ ਫ੍ਰੀ ਵੀ ਕਰ ਦਿੰਦੇ ਹਾਂ, ਇੱਦਾਂ ਕੁਛ ਨਹੀਂ ਹੈ ਕਿ ਉਹਦਾ ਟ੍ਰੀਟਮੈਂਟ ਨਹੀਂ ਹੋਏਗਾ। ਅਤੇ ਬਟ ਇਹ ਹੈ ਕਿ ਬੰਦੇ ਦਾ ਮਨ ਹੋਣਾ ਚਾਹੀਦਾ ਕਿ ਮੈਂ ਹਾਂ ਇਸ ਚੀਜ਼ ਲਈ ਮੈਂ ਕਰਾਉਣਾ, ਮੇਰੀ ਲੋੜ ਹੈ। ਹਨਾ, ਕੁਝ ਇੱਕ ਬੰਦਾ ਆਇਆ ਕਿ ਮੈਂ ਕਢਵਾਉਣਾ ਹੀ ਆ, ਠੀਕ ਹੈ, ਸਮਝਾਇਆ ਆਪਾਂ ਆਪਣੇ ਲੈਵਲ 'ਤੇ, ਉਹ ਕਰਤਾ, ਹੈ ਨਾ। ਡਿਪੈਂਡ ਕਰਦਾ ਕਿ ਤੁਸੀਂ ਉਸ ਚੀਜ਼ ਨੂੰ ਫੀਲ ਕਰੋ ਕਿ ਮੇਰਾ ਬਚ ਸਕਦਾ ਹੈ ਦੰਦ ਸਾਰੇ, ਮੇਰੀ ਜਿੰਨੀ ਦੇਰ ਮੇਰੀ ਜ਼ਿੰਦਗੀ ਆ ਉਦੋਂ ਤੱਕ ਲਈ ਮੇਰੇ ਕੋਲ ਦੰਦ ਹੈਗੇ ਨੇ। ਲੋਕ ਇਹ ਸੋਚਦੇ ਨੇ ਦੰਦ ਖਰਾਬ ਹੋਇਆ ਕੱਢੋ, ਦੰਦ ਖਰਾਬ ਹੋਇਆ ਕੱਢੋ, ਪਰ ਇਹ ਤੁਹਾਡੀ ਸਾਰੀ ਉਮਰ ਲਈ ਤੁਹਾਡੇ ਨਾਲ ਰਹਿਣ ਵਾਲੀ ਚੀਜ਼ ਹੈ। ਅਗਰ ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝੋ ਤਾਂ ਤੁਸੀਂ ਪੂਰੀ ਉਮਰ ਬਹੁਤ ਹੈਲਦੀ ਦੰਦਾਂ ਦੇ ਨਾਲ ਰਹਿ ਸਕਦੇ ਹੋ। ਸਾਡੇ ਤਾਂ ਪੰਜਾਬੀ 'ਚ ਕਹਾਵਤ ਵੀ ਹੈ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਦੇਖੋ ਪੇਸ਼ੈਂਟ ਆਉਂਦੇ ਨੇ ਜਿਹੜੇ ਦੰਦਾਂ ਤੋਂ ਬਗੈਰ, ਅਸੀਂ ਕਹਿੰਦੇ ਹਾਂ ਮੈਂ ਮਾਤਾ ਜੀ ਦੰਦ ਲੱਗਣ ਵਾਲੇ ਨੇ, ਸ਼ੀ ਸੈਡ ਕਿ ਮੈਨੂੰ ਲੋੜ ਨਹੀਂ ਹੈ, ਮੈਨੂੰ ਲੋੜ ਨਹੀਂ ਲੱਗਦੀ ਹੈ। ਜਦ ਦੰਦ ਚਲੇ ਜਾਂਦੇ ਆ, ਬੋਲਣ ਦੇ ਵਿੱਚ ਵੀ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਨੇ ਜਿਹੜੀਆਂ ਕਿ ਤੁਸੀਂ ਨਹੀਂ ਪੱਟੀ ਬੁੱਲਣ ਦੀ ਬੋਲ ਪਾਉਂਦੇ, ਕਈ ਵਰਡ ਹੀ ਨਹੀਂ ਬੋਲ ਪਾਉਂਦੇ ਜਦ ਤੁਹਾਡੇ ਦੰਦ ਨਹੀਂ ਹੋਏ। ਸਕੈਂਡਲ ਲਈ ਤੁਹਾਡੀ ਝੁੰਡੀਆਂ ਜਲਦੀ ਪੈਂਦੀਆਂ ਨੇ, ਕਿਉਂਕਿ ਉਹ ਚੀਜ਼ ਤੁਹਾਡੀ ਬੈਠਣੀ ਸ਼ੁਰੂ ਹੋ ਜਾਂਦੀ ਹੈ ਅਤੇ ਤੁਹਾਨੂੰ ਰਿੰਕਲਸ ਜਲਦੀ ਆਉਣੇ ਸ਼ੁਰੂ ਹੋ ਜਾਂਦੇ ਆ। ਪਰ ਕੁਛ ਲੋਕ ਇਹੋ ਜਿਹੇ ਨੇ ਕਿ ਦੰਦ ਗਏ ਲੋੜ ਨਹੀਂ ਹੈਗੀ ਜੀ, ਲਗਾਉਣਾ ਨਹੀਂ ਚਾਹੁੰਦੀ ਮੈਂ, ਹੈ ਨਾ। ਪਰ ਜਿਹੜੇ ਲੋਕ ਲਗਾਉਣਾ ਚਾਹੁੰਦੇ ਨੇ ਉਹਨਾਂ ਲਈ ਹਰ ਚੀਜ਼ ਲਈ ਟ੍ਰੀਟਮੈਂਟ ਹੈ। ਦੱਸ, ਅਗਰ ਆਪਾਂ ਸਕੇਲਿੰਗ ਦੀ ਗੱਲ ਕਰੀਏ, ਤੁਸੀਂ ਸਕੇਲਿੰਗ 'ਚ ਨੰਬਰ 1 ਨੂੰ, ਔਰ ਉਹਦੇ ਲਈ ਵੀ ਅੱਜ ਕੱਲ੍ਹ ਸੈਟਿੰਗਸ ਦੀ ਬਹੁਤ ਘੱਟ ਜ਼ਰੂਰਤ ਹੈ ਕਿ 4 ਸੈਟਿੰਗ 5 ਨਹੀਂ ਹੈ, ਸਿੰਗਲ ਸੈਟਿੰਗ ਤੁਸੀਂ ਸਕੇਲਿੰਗ ਵੀ ਕਰ ਦਿੰਦੇ ਹੋ। ਉਹਦੇ ਨਾਲ ਨਾਲ ਬੱਚਿਆਂ ਦੀ ਗੱਲ ਕਰੀਏ ਤਾਂ ਚਾਈਲਡ ਡੈਂਟਿਸਟਰੀ ਲਈ ਵੀ ਤੁਸੀਂ ਕਾਫੀ ਮਸ਼ਹੂਰ ਹੋ, ਕਿਉਂਕਿ ਜਿਹੜੇ ਬੱਚੇ ਅੰਗੂਠਾ ਮੂੰਹ 'ਚ ਪਾਉਂਦੇ ਨੇ, ਹੋਰ ਨੇ, ਉਹ ਵੀ ਤੁਹਾਡੇ ਕੋਲ ਬਹੁਤ ਜ਼ਿਆਦਾ ਪੇਸ਼ੈਂਟ ਨੇ, ਤੁਸੀਂ ਉਹਨਾਂ ਨੂੰ ਬੜੇ ਕੰਫਰਟ ਜ਼ੋਨ 'ਚ ਲੈ ਕੇ ਜਿਹੜਾ ਹੈਗਾ ਉਹਨਾਂ ਦਾ ਟ੍ਰੀਟਮੈਂਟ ਕਰ ਦਿਓ, ਉਹਦੇ ਬਾਰੇ ਕੀ ਕਹਿਣਾ? ਓਬਵੀਅਸਲੀ ਮੇਰੇ, ਮੈਨੂੰ ਲੱਗਦਾ ਹੈ ਕਿ 40% ਤੋਂ ਵੱਧ ਮੇਰੇ ਕੋਲ ਬੱਚੇ ਪੇਸ਼ੈਂਟ ਨੇ ਜਿਹੜੇ ਕਿ ਬੜੇ ਕੰਫਰਟੇਬਲ ਨੇ ਮੇਰੇ ਨਾਲ, ਲਾਈਕ ਮਤਲਬ ਇੱਕ ਜਿਵੇਂ ਕਹਿੰਦੇ ਆ ਕਿ ਕੁਛ ਪੇਸ਼ੈਂਟ ਤਾਂ ਇੱਦਾਂ ਕਿ ਜਿਹੜੇ ਹੁਣ ਮਾਸਕ ਆਈਡੈਂਟੀਫਾਈ ਕਿ ਮੇਰੀ ਉਹ ਡੈਂਟਿਸਟ ਨਹੀਂ ਹੈ, ਉਹਨਾਂ ਨੂੰ ਮਾਸਕ ਉਤਾਰ ਕੇ ਸ਼ਕਲ ਦਿਖਾਉਣੀ ਪੈਂਦੀ ਕਿ ਮੈਂ ਉਹੀ ਹਾਂ, ਹੈ ਨਾ। ਅਤੇ ਉਹ ਬੱਚੇ ਜਿਹੜੇ ਆ ਡੈਫੀਨੇਟਲੀ ਓਰਲ ਹੈਲਥ ਕੰਪਰੋਮਾਈਜ਼ ਹੋ ਗਿਆ ਬੱਚਿਆਂ 'ਚ, ਕਿਉਂਕਿ ਜੰਕ ਫੂਡ ਖਾ ਰਹੇ ਹੈ। ਅੱਗੇ ਬੱਚਿਆਂ ਨੂੰ ਲੋੜ ਹੀ ਨਹੀਂ ਸੀ ਸਕੇਲਿੰਗਸ ਐਂਡ ਆਲ ਦੈਟ ਦੀ, ਹੈ ਨਾ। ਹੁਣ ਬੱਚੇ ਵੀ ਇਹੋ ਜਿਹੇ ਦੇਖਦੇ ਆ ਜਿਨ੍ਹਾਂ ਨੂੰ ਕਿਸੇ ਨੂੰ ਸਟੇਨ ਰਿਮੂਵ ਕਰਨੇ ਪੈਂਦੇ, ਕਿਸੇ ਨੂੰ ਸਕੇਲਿੰਗ ਦੀ ਲੋੜ ਪੈ ਰਹੀ ਹੈ ਜਾਂ ਕਿਸੇ ਨੂੰ ਕਲੀਨਿੰਗ ਦੇ ਹੋਰ ਪ੍ਰੋਸੈਸਿਸ ਦੀ ਲੋੜ ਪੈ ਰਹੀ ਹੈ। ਕੈਰੀਜ ਬਹੁਤ ਵੱਧ ਗਈਆਂ ਨੇ ਬੱਚਿਆਂ ਦੇ ਵਿੱਚ, ਤਾਂ ਪੇਰੈਂਟਸ ਹਾਲਾਂਕਿ ਬਹੁਤ ਅਵੇਅਰ ਨੇ, ਪਰ ਪੇਰੈਂਟਸ ਇੱਕ ਜਗ੍ਹਾ 'ਤੇ ਆ ਕੇ ਬੱਚਿਆਂ ਤੋਂ ਮਜਬੂਰ ਹੋ ਜਾਂਦੇ ਨੇ ਕਿ ਬੱਚੇ ਜੋ ਵੀ ਖਾਣ ਲਈ ਮੰਗਦੇ ਨੇ ਪੇਰੈਂਟਸ ਦੇ ਰਹੇ ਨੇ, ਔਰ ਇਹੀ ਲੀਡ ਕਰ ਰਿਹਾ ਕੈਰੀਜ ਨੂੰ। ਬੱਚਿਆਂ ਦੇ ਵਿੱਚ ਇੰਨੀ ਜ਼ਿਆਦਾ ਵੱਧ ਗਈ ਹੈ ਡੈਂਟਲ ਪ੍ਰੋਬਲਮ, ਜਿੰਨੀ ਕਿ ਹੁਣ ਇਸ ਏਜ ਦੇ ਵਿੱਚ ਜਾਂ ਮਿਡਲ ਏਜ ਦੇ ਵਿੱਚ ਨਹੀਂ ਦੇਖ ਰਹੇ। ਤਾਂ ਉਹ ਇਹ ਹੈ ਕਿ ਡੈਫੀਨੇਟਲੀ ਖਾਓ, ਪਰ ਬਾਅਦ ਦੇ ਵਿੱਚ ਕੇਅਰ ਵੀ ਉਹਨਾਂ ਦੀ ਪ੍ਰੋਪਰਲੀ ਕਰੋ, ਬ੍ਰੈਸ਼ਿੰਗ 2 ਵਾਰ ਕਰਨੀ, ਹੈ ਨਾ। ਹਰ ਚੀਜ਼ 'ਤੇ ਅਗਰ ਤੁਸੀਂ ਫੋਕਸ ਕਰਕੇ ਚੱਲਦੇ ਹੋ ਤਾਂ ਡੈਫੀਨੇਟਲੀ
ਸਾਡੀ ਲੋੜ ਮੇਰੇ ਹਿਸਾਬ ਨਾਲ ਇਸ ਚ ਨਹੀਂ ਪੈਣੀ ਚਾਹੀਦੀ। ਐਂਡ ਅਸਾਂ ਅਸੀਂ ਚਾਹਾਂਗੇ ਕਿ ਉਹ ਬੱਚੇ ਔਰ ਉਹ ਪੇਰੈਂਟਸ ਜਿਹੜੇ ਇਸ ਚੈਨਲ ਦੇ ਮਾਧਿਅਮ ਤੇ ਦੇਖ ਰਹੇ ਆ, ਜਿਨ੍ਹਾਂ ਦੇ ਤੁਸੀਂ ਕਈ 12 ਸਾਲ ਦੇ ਡੈਂਟਲ ਦੇ ਡਾਕਟਰ ਹੋ, ਤੁਸੀਂ ਤੁਹਾਡੇ ਫਰੈਂਡਸ ਕਈ ਤੁਸੀਂ ਜਿੱਥੇ ਮੈਡੀਕਲ ਕਾਲਜ ਪੜ੍ਹ ਕੇ, ਅਸੀਂ ਚਾਹੁੰਦੇ ਕਿ ਇਸ ਕਰਕੇ ਅਸੀਂ ਚਾਹੁੰਦੇ ਸੀ ਕਿ ਮਾਸਕ ਤੁਹਾਡਾ ਜਿਹੜਾ ਅਸੀਂ ਅਤਰਾ ਕੇ ਅਤੇ ਤੁਹਾਡੇ ਨਾਲ ਗੱਲਬਾਤ ਕਰੀਏ। ਤੁਹਾਡਾ ਟਾਈਮ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਕੀ ਤੁਹਾਡਾ ਮੈਸੇਜ ਰਹੂਗਾ ਸਾਡੇ ਦੇਖਣ ਵਾਲੇ ਦਰਸ਼ਕਾਂ ਨੂੰ? ਬਿਲਕੁਲ, ਤੰਦਰੁਸਤ ਦੰਦ ਰਹਿਣ ਸਭ ਦੇ। ਸਾਡੀ ਲੋੜ ਉਦੋਂ ਪਏ ਜਦੋਂ ਪਏ, ਤਾਂ ਤੁਸੀਂ ਡੈਫੀਨੇਟਲੀ ਉਸ ਚੀਜ਼ ਨੂੰ ਜਦੋਂ ਵੀ ਪੈਂਦੇ ਹੈ ਕਿ ਅਸੀਂ ਉਸ ਟਾਈਮ ਹੈਗੇ ਹਾਂ ਤੁਹਾਡੇ ਲਈ, ਠੀਕ ਹੈ। ਪਰ ਅਵੇਅਰ ਰਹੋ, ਕਲੀਨਿਕ 'ਤੇ ਧਿਆਨ ਦਿਓ, ਕਿਉਂਕਿ ਦੰਦਾਂ ਦੇ ਲਈ ਔਰ ਦੰਦਾਂ ਦੀ ਲਾਈਫ ਜਿਹੜੀ ਜ਼ਿਆਦਾ ਰਹੇ ਉਹਦੇ ਲਈ ਦੰਦਾਂ ਨੂੰ ਕਰਨ ਦਾ ਜਿਹੜਾ ਤਰੀਕਾ ਬਰਸ਼ਨ ਕੀ ਹੈ ਉਹ ਸਮਝ। ਸਭ ਤੋਂ ਜੋ ਗਲਤ ਚੱਲ ਰਿਹਾ ਇਸ ਟਾਈਮ, ਲੋਕ ਜਿੰਨੇ ਵੀ ਪੇਸ਼ੈਂਟਸ ਆਉਂਦੇ ਨੇ, ਮੋਰ ਦੈਨ 70% ਬਰਸ਼ਿੰਗ ਟੈਕਨੀਕ ਹੀ ਗਲਤ ਕਰਦੇ ਨੇ। ਪੇਸ਼ੈਂਟਸ ਨੂੰ ਜਦ ਰਿਵਿਊ ਕਰਦੇ ਹਾਂ ਤਾਂ ਉਹ ਜੋ ਟੈਕਨੀਕ ਅਡੈਪਟ ਕਰ ਰਹੇ ਨੇ ਉਹਦੇ ਨਾਲ ਖੁਦ ਹੀ ਦੇ ਦੰਦ ਹੀ ਘਸਾ ਲੈਂਦੇ ਨੇ। ਕਲੀਨਿਕ ਤਾਂ ਹੁੰਦੀ ਨਹੀਂ ਹੈ, ਉਹ ਤਾਂ ਕੈਲਕੂਲਸ ਡਿਪੋਜ਼ਿਟਸ ਹੋ ਰਹੇ ਨੇ, ਐਸੇ ਵੀ ਕੈਰੀਜ ਵੱਧ ਰਹੀਆਂ ਨੇ ਇੰਟਰਡੈਂਟਲ, ਜੋ ਦੋ ਦੰਦਾਂ ਦੇ ਵਿਚਾਲੇ ਕੈਰੀਜ ਹੁੰਦੀ ਹੈ। ਤਾਂ ਬੇਸਿਕਲੀ ਰਾਈਟ ਵੇ ਮੇਰੇ ਕੋਲ ਇਹੀ ਮਾਡਲ ਹੈ। ਤਾਂ ਜਿਵੇਂ ਤੁਹਾਡਾ ਮੂੰਹ ਹੈ ਤਾਂ ਤੁਸੀਂ ਇਟ ਸ਼ੁੱਡ ਬੀ ਅਪਸ ਐਂਡ ਡਾਊਨਸ, ਤੁਸੀਂ ਇਹ ਦੋ ਦੰਦਾਂ ਦੇ ਵਿਚਾਲੇ ਜੋ ਵਿਡਲਾ ਨੇ ਇਹਨੂੰ ਕਲੀਨ ਕਰਨਾ, ਨਾ ਕਿ ਇੱਦਾਂ ਇੱਦਾਂ ਕਰਕੇ ਦੰਦ ਘਸਾਉਣਾ। ਯੂਜਲੀ ਲੋਕ ਇੱਦਾਂ ਕਰਦੇ ਨੇ ਤਾਂ ਤੁਹਾਡੇ ਇੱਥੇ ਸਾਰੇ ਦੰਦ ਹੀ ਘਸ ਜਾਂਦਾ ਔਰ ਹੱਡੀ ਨੂੰ ਬਹੁਤ ਜ਼ਿਆਦਾ ਓਬਰੀਜ਼ਨ ਹੋ ਜਾਂਦੀ ਹੈ, ਜਿਹਦੇ ਕਰਕੇ ਕਿ ਦੰਦ ਹੌਲੀ ਹੌਲੀ ਤੁਹਾਡੇ ਹਿੱਲਣੇ ਸ਼ੁਰੂ ਹੋ ਜਾਂਦੇ ਜਾਂ ਕੈਰੀਜ ਹੋ ਜਾਂਦੀ ਹੈ ਜਾਂ ਡਿਪੋਜ਼ਿਟਸ ਤੇ ਫੂਡ ਦੇ ਉੱਥੇ ਹੀ ਫਸ ਰਿਹਾ ਤੁਹਾਡਾ, ਪਰ ਤੁਹਾਡੀ ਕਲੀਨਿੰਗ ਨਹੀਂ ਹੋ ਰਹੀ। ਸੇਮ ਵੇ ਇੰਟਰਡੈਂਟ ਦੀ ਵੀ ਇੱਦਾਂ ਹੀ ਕਰਨਾ, ਅਪਸ ਐਂਡ ਡਾਊਨਸ ਦੇ ਨਾਲ, ਠੀਕ ਹੈ। ਅਤੇ ਚਬਾਉਣ ਵਾਲੀ ਥਾਂ 'ਤੇ ਇੱਦਾਂ ਵੀ ਅਤੇ ਇੱਦਾਂ ਵੀ, ਠੀਕ ਹੈ। ਔਰ ਗਮ ਮਸਾਜ ਬਹੁਤ ਜ਼ਰੂਰੀ ਹੈ, ਜਿੱਦਾਂ ਇੱਦਾਂ ਰਾਊਂਡ ਸਰਕੂਲਰ ਮੂਵਸ ਦੇ ਵਿੱਚ ਘੱਟੋ ਘੱਟ ਤੁਸੀਂ ਹੈਲਦੀ ਬੰਦਾ ਘੱਟੋ ਘੱਟ 2 ਵਾਰ ਦੰਦਾਂ ਲਈ ਮਸਾਜ ਕਰ, ਮਤਲਬ ਇੱਕ ਹਫ਼ਤੇ 'ਚ 2 ਵਾਰ ਫਿੰਗਰ ਨਾਲ ਕਰਨੀ ਦੱਸਾਂ? ਇਹ ਫਿੰਗਰ ਨਾਲ ਗਮ ਮਸਾਜ, ਫਿੰਗਰ ਨਾਲ ਮਤਲਬ ਫਿੰਗਰ ਦੇ ਨਾਲ ਪੇਸਟ ਲਗਾ ਕੇ ਸਰਕੂਲਰ ਮੂਵਸ ਦੇ ਵਿੱਚ ਪੇਸਟ ਲਗਾ ਕੇ, ਨਹੀਂ ਬਿਨਾਂ ਪੇਸਟ ਤੋਂ ਗਮ ਦੀ ਮਸਾਜ, ਬਿਨਾਂ ਪੇਸਟ ਤੋਂ 8x2 ਵਿਦ ਆਇਲ। ਹਾਂ, ਯੂ ਕੈਨ ਹੈਵ ਐਨੀ ਅਮਲਜ਼ਨ, ਲਾਈਕ ਤੁਸੀਂ ਦੇਸੀ ਘੀ ਲਾ ਲਓ ਚਾਹੇ ਤੁਸੀਂ ਨਾਰੀਅਲ ਤੇਲ ਲੈ ਲਓ, ਉਹਦੇ ਨਾਲ ਤੁਹਾਡੇ ਗਮ ਤੇ ਜਿਹੜੇ ਉਹ ਹੈਲਦੀ ਤੇ ਨਰਿਸ਼ਡ ਰਹਿੰਦੇ ਤੇ ਗ੍ਰਿਪਡ ਰਹਿੰਦੇ ਨੇ ਦੰਦ, ਔਰ ਇਹ ਬਹੁਤ ਜ਼ਰੂਰੀ ਹੈ। ਆਸਮ ਕੁਮਾਰ ਜੀ ਜਾ ਰਹੇ ਡਾਕਟਰ ਨੇ ਜੋ ਸੀ ਦਿੱਤਾ, ਜੋ ਪਿਛਲੇ ਲੰਬੇ ਸਮੇਂ ਸੇ ਸਮਾਈ ਦੇ ਰਹੇ ਆਪਣੇ ਐਰੀਅਮ ਦੀ ਮੈਡੀਸਨ, ਦਸ ਆਪਕਾ ਸਵਾਗਤ ਹੈ। ਥੈਂਕ ਯੂ ਵੈਰੀ ਮਚ। ਦਸ ਆਪ, ਅਗਰ ਆਪ ਬਾਤ ਕਰੇ ਆਜ ਕੇ ਦੌਰ ਕੀ, ਪਹਿਲੇ ਕਭੀ ਕਭੀ ਕਿਸੀ ਕੋ ਹਾਰਟ ਅਟੈਕ ਹੋਤਾ ਥਾ, ਕਭੀ ਕਭੀ ਹਾਰਟ ਕੀ ਬਾਤ ਆਤੀ ਥੀ, ਕਭੀ ਕਭੀ ਬੀ ਪੀ ਹੋਤਾ ਥਾ, ਪਰ ਜਬ ਕਭੀ ਬੀ ਪੀ ਜਾਂ ਸ਼ੂਗਰ ਕਿਸੀ ਕੋ ਹੋ ਜਾਤੀ ਥੀ ਤੋ ਹਮ ਲੋਗ ਬਹੁਤ ਜ਼ਿਆਦਾ ਟੈਂਸ਼ਨ ਮੇਂ ਆ ਜਾਤਾ ਥਾ ਸਾਰਾ ਪਰਿਵਾਰ, ਕਿ ਹਮਾਰੇ ਫਾਦਰ ਕੋ ਜਾਂ ਕਿਸੀ ਕੋ ਹੋ ਗਿਆ, ਬੜੇ ਕੋ ਹੋ ਗਿਆ, ਤੋ ਹਮ ਲੋਗੋ ਕੋ ਬਹੁਤ ਜ਼ਿਆਦਾ ਨੈਗੇਟਿਵਿਟੀ ਆਤੀ ਥੀ ਮਨ ਮੇਂ, ਉਦਾਸੀ ਆ ਜਾਤੀ ਥੀ ਕਿ ਬਸ ਯੇ ਤੋ ਗਿਆ। ਲੇਕਿਨ ਆਜ ਕੱਲ ਹਮ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਔਰ ਹਰ ਬੰਦਾ ਹੀ ਤੀਸਰਾ ਬੰਦਾ ਹੈ ਜੋ ਸ਼ੂਗਰ ਕਾ ਸ਼ਿਕਾਰ ਹੋ ਰਿਹਾ ਹੈ, ਹਰ ਬਲੱਡ ਕਾ ਸ਼ਿਕਾਰ ਹੋ ਰਿਹਾ, ਕਿਆ ਕਹਿਣਾ ਚਾਹੇਂਗੇ, ਕਿਤਨਾ ਚੇਂਜ ਆ ਗਿਆ ਚੀਜ਼? ਨਹੀਂ, ਬੇਸਿਕਲੀ ਇਹ ਜੋ ਪ੍ਰੋਬਲਮ ਹੈ ਸਾਰੀ ਇਹ ਲਾਈਫ ਸਟਾਈਲ ਡਿਜ਼ੀਜ਼ ਹੈ, ਹਮਾਰਾ ਲਾਈਫ ਸਟਾਈਲ ਜੈਸੇ ਬਦਲ ਗਿਆ ਹੈ ਉਸੀ ਤਰ੍ਹਾਂ ਸੇ ਇਹ ਪ੍ਰੋਬਲਮ ਵੱਧ ਰਹੀ ਹੈ। ਖਾਣਾ ਪੀਣਾ ਬਦਲ ਗਿਆ ਹੈ, ਫਾਸਟ ਫੂਡ ਬੱਚੇ ਬਹੁਤ ਜ਼ਿਆਦਾ ਖਾ ਰਹੇ ਹੈ, ਫਿਜ਼ੀਕਲ ਐਕਟੀਵਿਟੀ ਕਮ ਹੋ ਗਈ ਹੈ, ਜ਼ਿਆਦਾ ਮੋਬਾਈਲ 'ਤੇ ਖੇਡ ਰਹੇ ਹੈ, ਤੋ ਜੇ ਸਾਰੀ ਚੀਜ਼ਾਂ ਹੈ ਜੋ ਜੇ ਜੜ ਹੈ ਇਹ ਪ੍ਰੋਬਲਮ ਕੇ ਲਈ। ਪਹਿਲੇ ਲੋਕ ਫਿਜ਼ੀਕਲ ਐਕਟੀਵਿਟੀ ਜ਼ਿਆਦਾ ਥੀ, ਪਹਿਲੇ ਵਹੀਕਲਸ ਕਮ ਥੇ, ਲੋਕ ਪੈਦਲ ਜ਼ਿਆਦਾ ਚਲਦੇ ਥੇ, ਆਪਸ ਮੇਂ ਲੋਕ ਬੱਚੇ ਸੇ ਗਰਾਊਂਡਸ ਮੇਂ ਖੇਲਨੇ ਜਾਤੇ ਥੇ, ਅੱਜ ਕੱਲ੍ਹ ਬੱਚੇ ਟੀ ਵੀ ਪੇ ਮੋਬਾਈਲ ਪੇ ਜ਼ਿਆਦਾ ਟਾਈਮ ਸਪੈਂਡ ਕਰ ਰਹੇ ਹੈ, ਇਸੀ ਲਈ ਇਸ ਜਨਰੇਸ਼ਨ ਮੇਂ ਇਹ ਪ੍ਰੋਬਲਮ ਜ਼ਿਆਦਾ ਦੇਖੀ ਜਾ ਰਹੀ ਹੈ। ਸੈਕਿੰਡ, ਜੋ ਲਾਈਫ ਹੈ ਯੰਗਸ ਕੀ ਵੋ ਬੜੀ ਸਟ੍ਰੈਸਫੁਲ ਹੈ, ਕੰਪਨੀਜ਼ ਕਾਮ ਕਰਤੇ ਹੈ, ਤੋ ਇਤਨਾ ਸਟ੍ਰੈਸ ਰਹਿਤਾ ਹੈ ਟਾਰਗੇਟ ਅਚੀਵ ਕਰਨੇ ਕੇ ਲੀਏ, ਤੋ ਉਹ ਆਪਣੇ ਆਪ ਕੋ ਟਾਈਮ ਨਹੀਂ ਦੇ ਪਾ ਰਹੇ, ਸੈਰ ਨਹੀਂ ਕਰ ਪਾ ਰਹੇ, ਖਾਣਾ ਪੀਣਾ ਵੀ ਸਾਰਾ ਉਲਟਾ ਸੀਧਾ ਹੋਤਾ ਹੈ, ਤੋ ਜੇ ਸਾਰੀ ਚੀਜ਼ਾਂ ਹੈ ਜੋ ਜੇ ਸ਼ੂਗਰ ਕੋ, ਬਲੱਡ ਪ੍ਰੈਸ਼ਰ ਕੋ, ਹਾਰਟ ਡਿਜ਼ੀਜ਼ ਕੀ ਤਰਫ ਲੈ ਜਾਤੀ ਹੈ। ਡਾਕਟਰ ਦਿਨੇਸ਼ ਜੀ, ਜੈਸੇ ਆਪਣੇ ਕਾ ਲੰਬਾ ਤਜ਼ਰਬਾ ਹੈ, ਚਾਹੇ ਹਮ 40 ਕੀ ਬਾਤ ਕਰੇ, ਮੈਂ ਇਸ ਕੀ ਬਾਤ ਕਰੇ, ਆਪਣੇ ਆਪਣੀ ਜ਼ਿੰਦਗੀ ਕੇ ਬਹੁਤ ਕੀਮਤੀ ਸਮੇਂ ਸਾਲ ਜੋ ਹੈ ਵੈਸੇ ਹੋਸਪਿਟਲ ਮੇਂ ਦੀਏ, ਜਾਂ ਆਪਣੇ ਹਜ਼ਾਰੋਂ ਕੀ ਗਿਣਤੀ ਮੇਂ ਪੇਸ਼ੈਂਟਸ ਕੋ ਟ੍ਰੀਟ ਕੀਆ ਹੈ, ਕਿਆ ਕਹਿਣਾ ਚਾਹੇਂਗੀ ਕਿ ਜੈਸੇ ਜੈਸੇ ਬਿਮਾਰੀ ਬੜ ਰਹੀ ਹੈ, ਵੈਸੇ ਵੈਸੇ ਟ੍ਰੀਟਮੈਂਟ ਬੜ ਰਿਹਾ ਹੈ, ਵੈਸੇ ਵੈਸੇ ਨਈ ਨਈ ਮਸ਼ੀਨਰੀ ਆ ਰਹੀ ਹੈ, ਨਈ ਨਈ ਟੈਕਨੀਕ, ਪਹਿਲੇ ਹਾਰਟ ਅਟੈਕ ਆਤਾ ਥਾ ਤੋ ਬਹੁਤ ਕਮ ਚਾਂਸਿਸ ਹੋਤੇ ਥੇ ਬਚਨੇ ਕੇ, ਲੇਕਿਨ ਆਜ ਕੱਲ ਅਗਰ ਹਾਰਟ ਅਟੈਕ ਆ ਜਾਤਾ ਹੈ ਤੋ ਪਹਿਲੇ ਪ੍ਰੀ ਪਤਾ ਚੱਲ ਜਾਤਾ ਹੈ, ਸਟੰਟਿੰਗ ਹੋ ਜਾਤੀ ਹੈ, ਔਰ ਕਈ ਮੈਥਡ ਆ ਗਏ ਜਿਸਕੇ ਸਾਥ ਆਦਮੀ ਕੇ ਲਾਈਫ ਸਪਨ ਬੜਾਇਆ ਜਾ ਸਕਤਾ ਹੈ। ਦੇਖੋ, ਇਸਮੇ ਦੋ ਚੀਜ਼ੇ ਹੈ, ਇੱਕ ਤੋ ਚੀਜ਼ ਹੈ ਕਿ ਟ੍ਰੀਟਮੈਂਟ ਜੋ ਕਿ ਬੜੇ ਹਸਪਤਾਲ ਮੇਂ ਹੋਤਾ ਹੈ, ਟੈਕਨੋਲੋਜੀ ਆ ਗਈ ਹੈ, ਜਲਦੀ ਪਤਾ ਲੱਗ ਜਾਤਾ ਹੈ,
ऑपरेशन आ गए हैं एडवांस में, दूरबीन से ऑपरेशन होने लग गए हैं। दूसरी चीज़ यह है प्रिवेंशन, जिस पे कि ज़्यादा जोर नहीं दिया जाता। आप बड़े अस्पताल में जाओगे तो वहाँ सिर्फ ट्रीटमेंट की बात की जाएगी। तो मुझे लगता है कि प्रिवेंशन पे काम करना बहुत ज़रूरी है, लोगों को गाइड करना। किसी की फैमिली में किसी को प्रॉब्लम है तो उसको बताना ज़रूरी है कि वो रिस्क पे है, उसको क्या करना है क्या नहीं करना, अपनी डाइट चेंज करनी है, सैर रेगुलर करनी है, अपना चेकअप रेगुलर कराना है। तो ये चीज़ें बहुत ज़रूरी हैं। किसी को शुगर हो गई है, किसी को ब्लड प्रेशर हो गया है, तो उसका प्रॉपर ट्रीटमेंट लेना है, ना कि उसको इग्नोर करना है, कैजुअल नहीं लेना है इस चीज़ को। क्योंकि ये सारी प्रॉब्लम जो हैं ये कंट्रोल की जा सकती हैं और आगे कॉम्प्लिकेशन से बचा जा सकता है। तो बाकी जो ट्रीटमेंट की बात है, ट्रीटमेंट वो एडवांस हो गया है, प्रॉब्लम्स भी बहुत जल्दी डिटेक्ट हो जाती हैं, उसी तरह से ट्रीटमेंट भी जल्दी हो जाता है। मशीनें नई आ गई हैं, बाईपास सर्जरीज हो गई, स्टेंट हो गए, पेसमेकर्स हो गए, ये सारे धीरे धीरे इनमें नई नई टेक्नोलॉजी आ रही है और ये ईजी हो रहा है। पर मैं जोर दूंगा अगेन कि प्रिवेंशन। ऐसा आपके साथ जो पेशेंट जुड़े हुए हैं, लंबे समय से जुड़े हुए हैं और उनको हार्ट की बहुत बड़ी प्रॉब्लम्स हैं और आप उनको रेगुलर लेकर जा रहे हैं सेफ्टी की तरफ, क्या हम समझते हैं कि ये सेफ्टी आपका मेडिसन्स का, आपकी हमेशा चेकिंग की जो उनकी माइंड है आपका, इसलिए मतलब वो लोग सर्वाइव कर? मुझे लगता है कि हर बंदे को और फैमिली के अपना डॉक्टर अपॉइंट करना चाहिए, फैमिली डॉक्टर, जिससे वो कोई भी छोटी प्रॉब्लम हो तो एडजस्ट से डिस्कस करें। और डॉक्टर भी ऐसा होना चाहिए जो उनको इन चीज़ों के बारे में गाइड करता रहे, प्रिवेंशन के बारे में गाइड करता रहे। तो इस चीज़ से जो इग्नोर होती है प्रॉब्लम, वो इग्नोर होने से बच जाएगी, बंदा प्रॉपर ट्रीटमेंट ले सकेगा और उससे हम कंट्रोल कर सकते हैं आगे वाली कॉम्प्लिकेशन को। अल्ट्रासा आपका ये जो हॉस्पिटल है जिसमें आप एज ए फिजिशियन एंड कार्डियोलॉजिस्ट सेवाएं दे रहे हैं, क्या क्या फैसिलिटीज अवेलेबल है इस हॉस्पिटल में? सर यहाँ पे हमारे पास कंप्लीट हार्ट का चेकअप अवेलेबल है, जिसमें कुछ स्पेशल टेस्ट आ जाते हैं, जैसे इकोकार्डियोग्राफी है, TMT है, स्ट्रेस टेस्ट है, ECG है। तो अगर कोई बंदा जो हाइपरटेंशन का या डायबिटीज़ का शिकार है, या जिसको चेस्ट पेन हो रहा है, या इस तरह के सिम्टम्स हैं, उसका हम जो चेकअप करते हैं, साथ में कुछ ब्लड टेस्ट किए जाते हैं और उसको रिजल्ट दे देते हैं 2-3 घंटे में कि उसको किस तरह की प्रॉब्लम है, उसमें क्या करना है। किसी को बहुत ज़्यादा प्रॉब्लम आती है तो उनको हम आगे रेफर कर देते हैं, सरकारी में, PGI में, प्राइवेट में, जहाँ भी बंदा जाना चाहता है इसका ट्रीटमेंट हुआ है। पर हम कोशिश करते हैं कि मैक्सिमम जो है मेडिसिन से ट्रीटमेंट किया जाए, उनको प्रॉपर गाइड किया जाए कि उनकी क्या बीमारी है, उसमें क्या किया जा सकता है, उनको क्या प्रिकॉशंस लेनी। साथ में हमारा डेंटल सेंटर है, इसमें हम डेंटल की सेवाएं देते हैं। सर कोरोना का एपिडेमिक है जो, उसमें भी आपने बहुत बड़ी सेवा की है और कोरोना के पेशेंट्स को भी आप गाइड कर देते हैं, उसके बारे में क्या कहना चाहते हैं? जी बिल्कुल बिल्कुल, ये ऐसी चीज़ है जिसमें बेसिकली ये वायरल डिजीज़ है, सिम्टम सारे आम वायरल डिजीज़ की तरह ही होते हैं, तो इसका टेस्ट के जरिए ही पता लगता है। पर जिसमें भी थोड़े बहुत सिम्टम्स आ रहे हैं उनको आइसोलेट करना है, कॉन्टैक्ट में नहीं रहना, मास्क जरूरी पहनना है, सोशल डिस्टेंसिंग करनी है। क्योंकि अभी तक इस डिजीज़ के बारे में रिसर्चेज चल रही हैं, साइंटिस्ट लगे हुए हैं, कोई प्रॉपर ट्रीटमेंट अभी तक नहीं मिला है। तो ओनली प्रिवेंशन इज देयर अभी, तो आप सोशल डिस्टेंसिंग से, मास्क पहनने से इस बीमारी से बच सकते हैं। दर्शक आपका हमें समय देने के लिए आज के लिए बहुत बहुत धन्यवाद, और हम चाहेंगे इस चैनल के माध्यम से, जैसे आज आपने लोगों को अवेयर किया कि प्रिवेंशन इज बेटर देन क्योर, और हम चाहेंगे कि इस चैनल के माध्यम से आप हमारा जो नेक्स्ट मीटिंग हो उसमें आपके साथ डाइट चेक के लिए भी डिस्कस करें और भी इश्यूज लें। आज के लिए आपका बहुत बहुत धन्यवाद। थैंक यू वेरी मच।